ਬਟਾਲਾ ਵਿੱਚ ਕਾਂਗਰਸ ਨੇਤਾਵਾਂ ਦੀ ਆਪਸੀ ਖਿੱਚਾਤਾਨੀ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈ। ਸਿਆਸਤ ਚਰਮ ਤੇ ਪਹੁੰਚੀ ਹੋਈ ਹੈ, ਇੱਥੋਂ ਤੱਕ ਕਿ ਪੰਜਾਬ ਦੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਬਟਾਲਾ ਵਿੱਚ ਵਿਕਾਸ ਕਾਰਜਾਂ ਨੂੰ ਸ਼ੁਰੂ ਕਰਵਾਉਂਦੇ ਦਿਸ ਰਹੇ ਨੇ। ਉੱਥੇ ਬਟਾਲਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ ਇਸ ਨੂੰ ਲੈ ਕੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੈਬਨਿਟ ਮੰਤਰੀ ਨੂੰ MC ਲੈਵਲ ਦੇ ਛੋਟੇ ਛੋਟੇ ਵਿਕਾਸ ਕਾਰਜਾਂ 'ਚ ਖੁਦ ਨਹੀਂ ਆਉਣਾ ਚਾਹੀਦਾ, ਖੁਦ ਨਹੀਂ ਕਰਵਾਉਣੇ ਚਾਹੀਦੇ ਕਾਰਜ, ਬਲਕਿ ਮੰਤਰੀ ਜੀ ਬਟਾਲਾ ਲਈ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਣ। ਨਾਲ ਸ੍ਰੀ ਜਾਖੜ ਜੀ ਦੀ ਐਫਰਟ ਦੇ ਨਾਲ ਬਟਾਲੇ ਦੀ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋਇਆ। 8.5 ਕਰੋੜ ਦੇ ਮਿਸਲ ਕਮੇਟੀ ਦੇ ਪ੍ਰੋਜੈਕਟ ਸ਼ੁਰੂ ਹੋਏ ਨੇ, ਫਿਰ PWD ਵਾਲਿਆਂ ਦਾ ਪੈਸੇ ਆਉਣਗੇ, ਫਿਰ ਉਹ ਸੜਕਾਂ ਦਾ ਕੰਮ ਸ਼ੁਰੂ ਹੋਊਗਾ ਹੌਲੀ ਹੌਲੀ, ਕਿਉਂਕਿ ਬਾਬੇ ਨਾਨਕ ਜੀ ਦਾ 75 ਸਾਲਾ ਮਨਾਉਣਾ, ਅਤੇ ਉਹਦੇ ਵਿੱਚ ਹਸਲੀ ਨੂੰ ਵੀ ਸਾਫ਼ ਕਰਨ ਦਾ ਪ੍ਰੋਜੈਕਟ ਜਿਹੜਾ ਲਿਆ ਗਿਆ। ਸੋ ਕੈਪਟਨ ਸਾਹਿਬ ਨੇ ਬੜੇ ਖੁੱਲ੍ਹ ਦਿਲੀ ਨਾਲ